सब्सक्राइब करो पंजाबी रील टीवी टेलीविजन अप दो नप दो। हेलो जी, माय नेम इज अमेजिंग एंड शी इज दिलप्रीत कौर। सशिका, वीडियो शुरू करने से पहला मैं तुम्हें दस देना चाहना कि असी आज जी वीडियो देखने लगे हैं वह है एक पंजाबी शायरी। ठीक है, पंजाबी शायरी या मैनू यादा तेरिया आउंदियां, मैनू यादा तेरिया आउंदियां ही होना, बाय गुलाम हुसैन नदीम जी। ठीक है जी, इन्हां दी शायरी है ते पर उस तो पहला मैं एक शायरी इन्हां नू पेशे खिदमत करना चाहूँगा। ठीक है, सो थोड़ा गौर फरमाना, तुसी कहो इरशाद, कहो नहीं कहंदे, चल मैं ही कह दिंदा इधर दी इरशाद। सो मैं तेरा रसगुल्ला, नहीं मैं सुननी नहीं, तू मेरी रस मलाई, रब ने अपनी जोड़ी बड़ी ही घेंट बनाई। ठीक है, है कि नहीं बनाई ना, नहीं बनाई कह दो नहीं बनाई, कोई गल नहीं मैं गुस्सा नहीं करूँगा, जे नहीं तो लगता तो कह दो नहीं बनाई, बनाई ना, फिर औखे कह दो हो रहे हैं, फिर खुश हो क्योंकि अपन ना मैं रिएक्शन कर रहे हैं, आप दूसरी वीडियो नहीं बना रहे, तुम मेरी शायरी पर भी रिएक्शन दे सकते हो, इदा की कड़ी गल है, कोई ना जो मन किया मैं बनाऊंगी। घर वाली खुश करना बहुत औखा, आप वीडियो शुरू करते हैं, वीडियो शुरू करने तो पहले अपने चैनल को करो सब्सक्राइब, हिट द बेल आइकन एज वेल, ताकि नोटिफिकेशन तुम्हारे फोन तक मिल जाए, मिल जाए। सो वीडियो करेंगे शुरू, लेट गेट स्टार्टेड। नज़म पेश करना के नज़म सरनामा है पंजाबी मशायरा। यादा तेरी आंदियां ने, मैनू यादा तेरी आंदियां ने, तेरिया जद पंछी घर नू आंदे ने, जद पंछी घर नू आंदे ने, जद आशिक जंगली पौंदे ने, जद पै जाए शाम आबादी ते, जद धूनी तुहे समाधि ते, जद रुख भी चुप्पा वट लेंदे, जद ताजर खट्टी खट लेंदे, जद बिरहन कोई रोंदी ए, जद खूह नैना दे जोंदी ए, जद जोबण होवे दुखां ते, जद किस्मत रुसे सुखां ते, बण तेज कटारी ए सोचां सीने चो रत चवाउंदियां ने, मैनू यादां तेरियां आउंदियां। क्या राइटिंग है यार। जद आली दीवे बलदे ने, जद आली दीवे बलदे ने, जद दर्द सुनेड़े करदे ने, जद सोचां सीना साड़दियां, जद सुख दा वरका पाड़दियां, जद पीड़ कलेजे चढ़ जांदी, दिल मुंदरी ते गम जड़ जांदी, जद चमके चन्न समाना ते, जद नींदर चढ़े नदाना ते, जद गम दा आवा तुखदा ए, दिल दर्दां दे नाल तुखदा ए, फिर बीतियां गल्लां बण हंजू नैना चो नींदर धोंदियां ने, मैनू यादां तेरियां। जद कलियां अखां खोलदियां, जद कलियां अखां खोलदियां, जद खुशबू बागी डोलदियां, जद फुल हलारे खांदे ने, बुलबुल नू नाज विखांदे ने, जद बुलबुल गाना गांदी ए, फुल्लां तों वारी जांदी ए, जद गेंदा महकां देंदा ए, जद सेक भौरा सेंदा ए, जद गुलहर रूप विखेंदा ए, सुख चैन हवा नाल खेंदा ए, जद गुलहर रूप वखेंदा ए, सुख चैन हवा नाल खेंदा ए, फिर दिल विच तेरी सूरत तो ए सोचां परदे लाउंदियां ने, मैनू यादां तेरियां आउंदियां ने। जद बगला छंडे खंभां नू, जद बगला छंडे खंभां नू, जद बूर सजावे अंबां नू, जद लग जान गोला तूतां ते, जद रेशम विशेष तूतां ते, जद कौड़ी निम्मे शैत होवे, जद भौरा उसदा बैत होवे, जद बगला छंडे खंभां नू, जद बूर सजावे अंबां नू, जद लग जान गोला तूतां ते, जद रेशम विशेष तूतां ते, जद कौड़ी निम्मे शैत होवे, जद भौरा उसदा बैत होवे, जद किकरां ते फुल खिल जांदे, खुमरां ते घुग्गी मिल जांदे, जद लक्के कुटकण लग पैंदे, जद अतरां दे चो वग पैंदे, फिर सोहणियां शकलां बण हो के सीने विच आण समाउंदियां ने, मैनू यादां दे रहियां। ਕਿੱਥੋਂ ਦੀ ਗੱਲ ਕਿੱਥੋਂ ਨਾਲ ਅਟੈਚ ਕਰਕੇ ਦੇਖੋ ਕਿੰਨੇ ਵਧੀਆ ਢੰਗ ਨਾਲ ਪ੍ਰੈਜ਼ੈਂਟ ਕਰ ਰਹੇ ਆ। ਜਦ ਪਿੱਪਲ ਦੇ ਪੱਤ ਹਿਲਦੇ ਨੇ, ਜਦ ਫੁੱਲ ਤੇ ਭੌਰਾ ਮਿਲਦੇ ਨੇ, ਜਦ ਕੋਇਲ ਬੋਲੇ ਬਾਗਾਂ ਦੀ, ਜਦ ਲੈ ਜਾਏ ਕੁੰਜ ਨਾਗਾਂ ਦੀ, ਕੁਦਰਤ ਸਾਰੀ ਸਮੇਟ ਲਈ ਜਦ ਪਿੱਪਲ ਦੇ ਪੱਤ ਹਿਲਦੇ ਨੇ, ਜਦ ਫੁੱਲ ਤੇ ਭੌਰਾ ਮਿਲਦੇ ਨੇ, ਜਦ ਕੋਇਲ ਬੋਲੇ ਬਾਗਾਂ ਦੀ, ਜਦ ਲੈ ਜਾਏ ਕੁੰਜ ਨਾਗਾਂ ਦੀ, ਜਦ ਸਰੂ ਸਲਾਮੀ ਦਿੰਦੇ ਨੇ, ਸੁੰਬਲ ਕੀ ਖਬਰੇ ਕਹਿੰਦੇ ਨੇ, ਜਦ ਕੋਇਲ ਬੋਲੇ ਬਾਗਾਂ ਦੀ, ਜਦ ਲੈ ਜਾਏ ਕੁੰਜ ਨਾਗਾਂ ਦੀ, ਜਦ ਸਰੂ ਸਲਾਮੀ ਦਿੰਦੇ ਨੇ, ਸੁੰਬਲ ਕੀ ਖਬਰੇ ਕਹਿੰਦੇ ਨੇ, ਟਾਲੀ ਦੇ ਪੱਤ ਮਹਿਰਾਬੀ ਜੇ, ਜਦ ਨਾਮ ਸੱਜਣ ਦਾ ਲੈਂਦੇ ਨੇ,
ਟਾਲੀ ਦੇ ਪੱਤ ਮਹਿਰਾਬੀ ਜੇ ਜਦ ਨਾਮ ਸੱਜਣ ਦਾ ਲੈਂਦੇ ਨੇ ਸਾਵਾਂ ਦੀਆਂ ਡਾਰਾਂ ਕਿਉਂ ਖਬਰੇ ਫਿਰ ਤੇਰੇ ਵੱਲੇ ਪਾਉਂਦੀਆਂ ਨੇ ਮੈਨੂੰ ਯਾਦਾਂ ਤੇਰੀਆਂ ਆਉਂਦੀਆਂ ਜਦ ਪਹਿਲਾਂ ਪਾਵੇ ਮੋਰ ਪਿਆ ਪੰਛੀ ਤੇ ਦਰਖਤ ਮੋਰ ਪਿਆ ਜਦ ਸਾਰੇ ਪੰਛੀ ਦੇ ਵਿੱਚ ਮੋਰ ਪਿਆ ਜਦ ਚੱਕਦੀ ਚੱਲ ਵੱਲ ਉੱਡ ਜਾਵੇ ਜਦ ਗੋਰੀ ਮਰਵਾ ਗੁੱਡ ਜਾਵੇ ਗੋਰੀ ਮਰਵਾ ਗੁੱਡ ਜਾਵੇ ਤੇਰੀ ਜਦ ਚਸ਼ਮੇ ਹੋਵੇ ਸ਼ੋਰ ਪਿਆ ਜਦ ਚੱਕਵੀ ਚੰਨ ਵੱਲ ਉੱਡ ਜਾਵੇ ਜਦ ਗੋਰੀ ਮਰਵਾ ਗੁੱਡ ਜਾਵੇ ਜਦ ਜੋਬਣ ਹੋਏ ਬਹਾਰਾਂ ਤੇ ਜਦ ਖਿੜਦੇ ਫੁੱਲ ਅਨਾਰਾਂ ਤੇ ਜਦ ਜੋਬਣ ਹੋਏ ਬਹਾਰਾਂ ਤੇ ਜਦ ਖਿੜਦੇ ਫੁੱਲ ਅਨਾਰਾਂ ਤੇ ਜਦ ਕੁਕਨਸ ਮੌਜੀ ਚੜ ਜਾਂਦਾ ਜਦ ਆਪਣੀ ਅੱਗੇ ਸੜ ਜਾਂਦਾ ਜਦ ਕੁਕਨਸ ਮੌਜੀ ਚੜ ਜਾਂਦਾ ਜਦ ਆਪਣੀ ਅੱਗੇ ਸੜ ਜਾਂਦਾ ਜਦ ਹੰਸ ਵੜੇਵੇਂ ਖਾਂਦੇ ਨੇ ਜਦ ਬੇਲੀ ਪੀਤ ਨਿਭਾਉਂਦੇ ਨੇ ਜਦ ਕਾਂਵੀ ਯਾਰ ਕਲੋਲ ਕਰਨ ਜਦ ਤੋਤੇ ਟਾਲ ਮਟੋਲ ਕਰਨ ਜਦ ਕੁਕਨਸ ਮੌਜੀ ਚੜ ਜਾਂਦਾ ਜਦ ਆਪਣੀ ਅੱਗੇ ਸੜ ਜਾਂਦਾ ਜਦ ਹੰਸ ਵੜੇਵੇਂ ਖਾਂਦੇ ਨੇ ਜਦ ਬੇਲੀ ਪੀਤ ਨਿਭਾਉਂਦੇ ਨੇ ਜਦ ਕਾਂਵੀ ਯਾਰ ਕਲੋਲ ਕਰਨ ਜਦ ਤੋਤੇ ਟਾਲ ਮਟੋਲ ਕਰਨ ਕਰ ਯਾਦ ਵਸਲ ਦੀਆਂ ਰੁੱਤਾਂ ਨੂੰ ਇਹ ਅੱਖਾਂ ਛਮ ਛਮ ਰੋਂਦੀਆਂ ਨੇ ਮੈਨੂੰ ਯਾਦਾਂ ਤੇਰੀਆਂ ਜਦ ਸੋਚ ਪਟਾਰੀ ਖੁੱਲ੍ਹ ਜਾਂਦੀ ਜਦ ਸੋਚ ਪਟਾਰੀ ਖੁੱਲ੍ਹ ਜਾਂਦੀ ਜਦ ਜ਼ਹਿਰ ਲਹੂ ਵਿੱਚ ਘੁੱਲ ਜਾਂਦੀ ਸੱਪ ਸਾਹੀ ਛੁੱਕਣ ਲੱਗ ਪੈਂਦੇ ਜਦ ਪਿੱਛੇ ਗਮ ਦੇ ਵਗ ਪੈਂਦੇ ਜਦ ਸੋਚ ਪਟਾਰੀ ਖੁੱਲ੍ਹ ਜਾਂਦੀ ਜਦ ਜ਼ਹਿਰ ਲਹੂ ਵਿੱਚ ਘੁੱਲ ਜਾਂਦੀ ਸੱਪ ਸਾਹੀ ਛੁੱਕਣ ਲੱਗ ਪੈਂਦੇ ਜਦ ਪਿੱਛੇ ਗਮ ਦੇ ਵਗ ਪੈਂਦੇ ਜਦ ਜੁੱਸਾ ਨੀਲੋ ਨੀਲ ਹੋਵੇ ਜਦ ਨਾ ਕੋਈ ਵੈਦ ਵਕੀਲ ਹੋਵੇ ਜਦ ਜੁੱਸਾ ਨੀਲੋ ਨੀਲ ਹੋਵੇ ਜਦ ਨਾ ਕੋਈ ਵੈਦ ਵਕੀਲ ਹੋਵੇ ਜਦ ਜ਼ੋਰ ਨਾ ਚੱਲੇ ਹਾਵਾਂ ਤੇ ਜਦ ਮਾਣ ਰਵੇ ਨਾ ਬਾਹਾਂ ਤੇ ਜਦ ਜ਼ੋਰ ਨਾ ਚੱਲੇ ਹਾਵਾਂ ਤੇ ਜਦ ਮਾਣ ਰਵੇ ਨਾ ਬਾਹਾਂ ਤੇ ਫਿਰ ਆਸਾਂ ਬੇੜੀ ਡੋਬ ਜਿਹੀਆਂ ਸਿਰ ਆਪਣੇ ਮਿੱਟੀ ਪਾਉਂਦੀਆਂ ਨੇ ਮੈਨੂੰ ਯਾਦਾਂ ਤੇਰੀਆਂ ਆਉਂਦੀਆਂ ਨੇ ਜਦ ਸਦਰਾਂ ਮਿੱਟੀ ਰਲਦੀਆਂ ਨੇ ਜਦ ਸਦਰਾਂ ਮਿੱਟੀ ਰਲਦੀਆਂ ਨੇ ਜਦ ਹਾਵਾਂ ਬੂਹੇ ਮੰਨਦੀਆਂ ਨੇ ਜਦ ਸਾਹ ਵੀ ਸੀਨਾ ਡੰਗ ਜਾਂਦੇ ਲੈ ਖੰਜਰ ਦਿਲ ਚੋਂ ਲੰਘ ਜਾਂਦੇ ਜਦ ਸਦਰਾਂ ਮਿੱਟੀ ਰਲਦੀਆਂ ਨੇ ਜਦ ਹਾਵਾਂ ਬੂਹੇ ਮਲਦੀਆਂ ਨੇ ਜਦ ਸਾਹ ਵੀ ਸੀਨਾ ਡੰਗ ਜਾਂਦੇ ਲੈ ਖੰਜਰ ਦਿਲ ਚੋਂ ਲੰਘ ਜਾਂਦੇ ਜਦ ਹੱਡਾਂ ਚੋਂ ਮਿੱਕ ਸੜ ਜਾਂਦੀ ਜਿਹਦੇ ਹਿਜਰ ਕੜਾਹੇ ਚੜ ਜਾਂਦੀ ਜਦ ਹੱਡਾਂ ਚੋਂ ਮਿੱਕ ਸੜ ਜਾਂਦੀ ਜਿਹਦੇ ਹਿਜਰ ਕੜਾਹੇ ਚੜ ਜਾਂਦੀ ਜਦ ਰੂਪ ਸਰੂਪ ਵੀ ਭੁੱਲ ਜਾਵੇ ਦਿਲ ਮਰਨ ਮਰਾਣੇ ਤੁਲ ਜਾਵੇ ਮੈਨੂੰ ਸੜਿਆ ਬਲਿਆ ਵੇਖ ਜਦੋਂ ਸਭ ਸਈਆਂ ਚੁੰਡ ਛਡਾਉਂਦੀਆਂ ਨੇ ਮੈਨੂੰ ਯਾਦਾਂ ਤੇਰੀਆਂ ਆਉਂਦੀਆਂ ਆਖਰੀ ਬੰਦੇ ਬਾਬਾ ਜੀ ਆਖਰੀ ਬੰਦ ਸਲਾਮਤ ਰਹੋ ਜਦ ਗਮ ਦਾ ਪਖੜਾ ਪੱਕ ਜਾਂਦਾ ਜਦ ਗਮ ਦਾ ਪਖੜਾ ਪੱਕ ਜਾਂਦਾ ਜਦ ਸਾਹ ਵੀ ਚਲ ਚਲ ਥੱਕ ਜਾਂਦਾ ਆਖਰ ਇਹ ਸੀਨੇ ਰੁਕ ਜਾਂਦਾ ਸਭ ਆਸਾਂ ਦਾ ਫੁੱਲ ਸੁੱਕ ਜਾਂਦਾ ਜਦ ਗਮ ਦਾ ਪਖੜਾ ਪੱਕ ਜਾਂਦਾ ਜਦ ਸਾਹ ਵੀ ਚਲ ਚਲ ਥੱਕ ਜਾਂਦਾ ਆਖਰ ਇਹ ਸੀਨੇ ਰੁਕ ਜਾਂਦਾ ਸਭ ਆਸਾਂ ਦਾ ਫੁੱਲ ਸੁੱਕ ਜਾਂਦਾ ਜਦ ਚੱਲਦੀ ਨਬਜ਼ ਖਲੋ ਜਾਂਦੀ ਦੁੱਖਾਂ ਦੀ ਛੁੱਟੀ ਹੋ ਜਾਂਦੀ ਜਦ ਗਮ ਦਾ ਪਖੜਾ ਪੱਕ ਜਾਂਦਾ ਜਦ ਸਾਹ ਵੀ ਚਲ ਚਲ ਥੱਕ ਜਾਂਦਾ ਆਖਰ ਇਹ ਸੀਨੇ ਰੁਕ ਜਾਂਦਾ ਸਭ ਆਸਾਂ ਦਾ ਫੁੱਲ ਸੁੱਕ ਜਾਂਦਾ ਜਦ ਚੱਲਦੀ ਨਬਜ਼ ਖਲੋ ਜਾਂਦੀ ਦੁੱਖਾਂ ਦੀ ਛੁੱਟੀ ਹੋ ਜਾਂਦੀ ਜਦ ਪਾ ਫੱਟੇ ਗੁੱਸ ਲੈਂਦੇ ਨੇ ਫਿਰ ਫਰਜ਼ੀ ਵਹਿਣ ਕਰੇਂਦੇ ਨੇ ਜਦ ਪਾ ਫੱਟੇ ਗੁੱਸ ਲੈਂਦੇ ਨੇ ਫਿਰ ਫਰਜ਼ੀ ਵਹਿਣ ਕਰੇਂਦੇ ਨੇ ਜਦ ਕਬਰਸਤਾਨੇ ਖੜਦੇ ਨੇ ਤਕਬੀਰਾਂ ਚਾਰੇ ਪੜਦੇ ਨੇ ਜਦ ਤਾਜ਼ਾ ਪੁੱਟੀ ਕਬਰੇ ਤੇ ਕੋਈ ਗਹਿਰਾ ਮਿੱਟੀ ਪਾਉਂਦੀਆਂ ਨੇ ਮੈਨੂੰ ਯਾਦਾਂ ਤੇਰੀ ਚੱਕ ਕੀ ਬਾਤ ਹੈ ਲਾਜਵਾਬ ਯਾਰ ਇਹਨਾਂ ਦੀ ਕਲਮ ਦੇ ਵਿੱਚ ਜਿਹੜੀ ਇਹਨਾਂ ਨੇ ਇੱਕ ਇੰਨੀ ਵਧੀਆ ਖੂਬਸੂਰਤ ਪੋਇਟਰੀ ਖੂਬਸੂਰਤ ਇੱਕ ਨਜ਼ਮ ਆਪਣੇ ਸਾਹਮਣੇ ਪੇਸ਼ ਕੀਤੀ ਹੈ ਮੈਨੂੰ ਤਾਂ ਬਹੁਤ ਚੰਗੀ ਲੱਗੀ ਹੈ ਤੁਹਾਨੂੰ ਕਿੱਦਾਂ ਲੱਗੀ ਮਤਲਬ ਪਤਾ ਨਹੀਂ ਕਿਸੇ ਕਿਤੇ ਗੱਲਾਂ ਕੱਢ ਕੱਢ ਕੇ ਇਹਨਾਂ ਨੇ ਮਤਲਬ ਸੁਣਾਈ ਕਿਸੇ ਕਿਸੇ ਦੀ ਕਲਾ ਹੁੰਦੀ ਹੈ ਪੂਰੀ ਘੈਂਟ ਸੀ ਕਿਹੜੀ ਗੱਲ ਕਿੱਥੋਂ ਦੀ ਗੱਲ ਕਿੱਥੇ ਕਰਨੀ ਕੋਈ ਇਹਨਾਂ ਨੇ ਦਰਖਤ ਨਹੀਂ ਛੱਡਿਆ ਕੋਈ ਪੰਛੀ ਨਹੀਂ ਛੱਡਿਆ ਅਤੇ ਐਂਡ 'ਤੇ ਇਹਨਾਂ ਨੇ ਕੁਝ ਸੋਸ਼ਲ ਗੱਲਾਂ ਕੀਤੀਆਂ ਅਤੇ ਇਹਨਾਂ ਦੇ ਹਰ ਇੱਕ ਜਿਹੜੇ ਬੰਦ ਦੇ ਵਿੱਚ ਮਤਲਬ ਇੱਕ ਬੰਦ ਦੇ ਵਿੱਚ ਕਿੰਨੀਆਂ ਕਿੰਨੀਆਂ ਤੁਕਾਂ ਸੀਗੀਆਂ ਕਿੰਨੀਆਂ ਕਿੰਨੀਆਂ ਲਾਈਨਾਂ ਸੀ ਮੇਰੇ ਖਿਆਲ ਘੱਟੋ ਘੱਟ 12-13 ਕਰੀਬ ਕਰੀਬ ਅਤੇ ਦੇਖੋ ਉਹਦੇ ਵਿੱਚ ਜਿੰਨੀ ਵੀ ਇੱਕ ਲਾਈਨ ਬੋਲਦੇ ਸੀ ਵੀ ਜਦ ਆਹ ਚੀਜ਼ ਹੁੰਦੀ ਸੀ ਹੈ ਨਾ ਅਤੇ ਉਹ ਓਨੀ ਕੁ ਲਾਈਨ ਦਾ ਹੀ ਆਪਣਾ ਇੱਕ ਡਿਫਰੈਂਟ ਮੀਨਿੰਗ ਨਿਕਲ ਜਾਂਦਾ ਬਗਲੇ ਦੀ ਗੱਲ ਕਰ ਰਿਹਾ ਸੀ ਤੁਹਾਡੇ ਨਾਲ ਬਗਲਾ
ਤੁਸੀਂ ਕਦੇ ਦੇਖਿਆ ਬਗਲਾ ਕੀ ਹੁੰਦਾ? ਨਹੀਂ ਦੇਖਿਆ। ਬਗਲਾ ਇੱਕ ਪੰਛੀ ਹੁੰਦਾ ਸੀ ਪਹਿਲਾਂ, ਮੈਂ ਵੀ ਸੁਣਿਆ। ਹਾਂ, ਆਪਾਂ ਛੋਟੇ ਹੁੰਦੇ ਕਹਿੰਦੇ ਹੁੰਦੇ ਸੀ ਨਾ, ਇੱਦਾਂ ਜਦ ਆਪਣੇ ਨੋਹਾਂ ਦੇ ਵਿਚਾਲੇ ਆ ਵਾਈਟ ਵਾਈਟ ਨਹੀਂ ਹੋ ਜਾਂਦਾ, ਵੈਸੇ ਤਾਂ ਇਹ ਕੈਲਸ਼ੀਅਮ ਦੀ ਘਾਟ ਕਰਕੇ ਹੁੰਦਾ, ਪਰ ਛੋਟੇ ਹੁੰਦੇ ਜਦੋਂ ਅਸੀਂ ਬੱਚੇ ਹੁੰਦੇ ਸੀ ਨਾ, ਬਗਲੇ ਬਗਲਾ ਹੁੰਦਾ ਬਰਡ ਵਾਈਟ ਕਲਰ ਦਾ, ਪੂਰਾ ਪਿਓਰ ਵਾਈਟ, ਠੀਕ ਹੈ। ਅਤੇ ਉਹ ਉੱਡਦੇ ਹੁੰਦੇ ਸੀ ਨਾ, ਤਾਂ ਐਂ ਹੱਥ ਕਰਕੇ ਨਾ ਇੱਦਾਂ ਬਗਲੇ ਬਗਲੇ ਕੋਡੀ ਪਾ, ਨਹੀਂ ਨਹੀਂ ਪਾਉਣੀ ਤਾਂ ਘਰ ਨੂੰ ਜਾ, ਇੱਦਾਂ ਸਮਥਿੰਗ ਕੁਛ ਕਹਿੰਦੇ ਹੁੰਦੇ ਸੀ ਅਸੀਂ। ਅਸੀਂ ਦੇਖਦੇ ਹੁੰਦੇ ਸੀ ਦੋ ਤਿੰਨ ਦਿਨਾਂ ਬਾਅਦ ਵੀ ਵਾਈਟ ਵਾਈਟ ਆ ਗਿਆ ਨਾ, ਅਤੇ ਅਸੀਂ ਖੁਸ਼ ਹੋ ਜਾਂਦੇ ਸੀ ਵੀ ਇਹ ਬਗਲਾ ਕਰਕੇ ਗਿਆ। ਸੋ ਉਹ ਪੰਛੀ ਹੁਣ ਥੋੜ੍ਹਾ ਗਾਇਬ ਹੋ ਗਿਆ, ਮਤਲਬ ਉਹਦੀ ਜਿਹੜੀ ਤਾਦਾਦ ਆ ਉਹ ਘੱਟ ਚੁੱਕੀ ਆ। ਅਤੇ ਉਸ ਤੋਂ ਬਾਅਦ ਇੱਕ ਇਹਨਾਂ ਨੇ ਹੋਰ ਗੱਲ ਕੀਤੀ ਸੀ ਕਿ ਜਦੋਂ ਗੋਰੀ ਮਰੂਆ ਪੁੱਟ ਦੇਵੇ, ਮਰੂਏ ਦਾ ਇੱਕ ਬੂਟਾ ਹੁੰਦਾ ਬੜਾ ਫੇਮਸ ਆ ਇਹ ਲਗਭਗ ਗਾਣਿਆਂ ਵਗੈਰਾ 'ਚ ਫਿਲਮਾਂ 'ਚ, ਅਤੇ ਵੈਸੇ ਉਹਦੀ ਚਟਨੀ ਬਹੁਤ ਸਵਾਦ ਬਣਦੀ ਹੈ। ਸੋ ਉਹ ਬੂਟਾ ਕਹਿੰਦਾ ਵੀ ਜੇਕਰ ਕੋਈ ਗੋਰੀ ਆ ਕੇ ਲਗਾ ਦੇਵੇ ਜਾਂ ਪੁੱਟ ਦੇਵੇ ਵੀ ਉਦੋਂ ਮੈਨੂੰ ਤੇਰੀ ਯਾਦ ਆਉਂਦੀ ਹੈ। ਮਤਲਬ ਇਹਨਾਂ ਨੇ ਹਰ ਤੁੱਕ ਵਿੱਚ ਵੇਖੋ ਕਿੰਨੀ ਤੁੱਕਬੰਦੀ ਜੀ ਕੀਤੀ ਹੈ, ਅਤੇ ਕਿੰਨੀਆਂ ਵੱਖਰੀਆਂ ਵੱਖਰੀਆਂ ਡੈਫੀਨੇਸ਼ਨਸ ਕੱਢਣ ਦੀ ਕੋਸ਼ਿਸ਼ ਕੀਤੀ ਹੈ। ਮਤਲਬ ਬਹੁਤ ਜ਼ਿਆਦਾ ਡਿਫੀਕਲਟ ਸੀ, ਚਲੋ ਬਹੁਤ ਅੱਛੀ ਸੀਗੀ ਰਾਈਟਿੰਗ ਵਿੱਚ ਦਮ ਬਹੁਤ ਹੈ ਇਹਨਾਂ ਦੇ। ਲਾਸਟ ਵਾਲੀ ਲਾਈਨਾਂ ਮੈਨੂੰ ਬਹੁਤ ਵਧੀਆ ਲੱਗੀਆਂ, ਲਾਸਟ ਵਾਲੀਆਂ। ਹਾਂ, ਉਹ ਦਿਲ ਛੂ ਬਣਾ ਲਈਆਂ ਸੀਗੀਆਂ, ਜਿੱਦਾਂ ਸੱਚਾਈ ਇਹਨਾਂ ਨੇ ਦੱਸੀ, ਸੱਚਾਈ ਐਂਡ ਤੇ ਮਤਲਬ ਮਾਰਤਾ, ਮਤਲਬ ਦੁੱਖ ਖਤਮ ਹੋ ਜਾਂਦੇ ਆ। ਹਾਂ, ਜੋ ਇਹਨਾਂ ਬਸਵੰਦ ਹੋ ਜਾਂਦੀ ਹੈ ਇਹ ਵਾਲੀ ਗੱਲ, ਉਹਨਾਂ ਨੇ ਦੁੱਖਾਂ ਦੀ ਛੁੱਟੀ ਹੋ ਜਾਂਦੀ ਇਹ ਬੜੀ ਇਹਨਾਂ ਨੇ ਚੰਗੀ ਇੱਕ ਲਿਖੀ ਆ। ਮਤਲਬ ਗੱਲ ਵੇਖੋ ਉਹੀ ਹੈ ਵੀ ਪਾਪਾ ਕਹਿੰਦੇ ਨੇ ਬੰਦਾ ਮਰ ਗਿਆ ਅਤੇ ਜਾਂ ਵੀ ਬੰਦਾ ਖੁਸ਼ ਹੈ, ਕਿੱਥੇ ਇਹਨਾਂ ਨੇ ਵਿਚਾਰੀ ਤਾਂ ਦੁੱਖਾਂ ਦੀ ਛੁੱਟੀ ਹੋ ਜਾਣੀ, ਇੱਕ ਅਟਰੈਕਟ ਜਿਹਾ ਲੱਗਦਾ, ਯੂਨੀਕ ਚੀਜ਼ ਬਣ ਜਾਂਦੀ ਹੈ। ਜਿੰਨੇ ਟਾਈਮ ਆਪਾਂ ਜਿੰਦੇ ਹਾਂ ਉਹਦੇ ਦੁੱਖ ਆਉਣੇ ਹੀ ਆਉਣੇ, ਸਭ ਨੂੰ ਹੀ ਆਉਣੇ, ਮਰ ਜਾਂਗੇ ਬਸ, ਦੁੱਖਾਂ ਦੀ ਛੁੱਟੀ। ਸੋ ਯਾਰ ਬਹੁਤ ਵਧੀਆ ਇਨਸਾਨ ਲੱਗਦੇ ਆ ਇਹ, ਅਤੇ ਇਹਨਾਂ ਦੀ ਕਲਮ ਦੇ ਵਿੱਚ ਵਾਕਈ ਬਹੁਤ ਤਾਕਤ ਆ। ਆਪਾਂ ਕਹਿੰਦੇ ਹੁੰਦੇ ਨਾ ਕਿ ਕਲਮ ਵਿੱਚ ਬਹੁਤ ਤਾਕਤ ਆ, ਅਤੇ ਇਹਨਾਂ ਦੀ ਕਲਮ ਵਿੱਚ ਵਾਕਈ ਇਹਨਾਂ ਕੋਲ ਟੈਲੈਂਟ ਹੈਗਾ, ਅਤੇ ਬੜੀ ਵਧੀਆ ਇਹਨਾਂ ਦੀ ਜੋ ਮਤਲਬ ਲਿਖਣੀ ਹੈਗੀ ਹੈ, ਰਾਈਟਿੰਗ ਹੈ ਇਹਨਾਂ ਦੀ ਬਹੁਤ ਵਧੀਆ। ਸੋ ਇਹ ਸੀ ਅੱਜ ਦੀ ਵੀਡੀਓ, ਤੁਹਾਨੂੰ ਕਿੱਦਾਂ ਲੱਗੀ ਸਾਨੂੰ ਲਾਈਕ ਕਰਕੇ ਦੱਸ ਦਿਓ। ਯੈਸ, ਔਰ ਕਮੈਂਟ ਕਰਕੇ ਦੱਸੋ ਇਸ ਵੀਡੀਓ ਨੂੰ, ਲਾਈਕ ਸ਼ੇਅਰ ਕਮੈਂਟ ਕਰ। ਬਿਲਕੁਲ ਜੀ, ਅਤੇ ਪੰਜਾਬੀ ਰੀਅਲ ਟੀ ਵੀ ਆਪਣਾ ਇੰਸਟਾਗ੍ਰਾਮ ਦਾ ਅਕਾਊਂਟ ਆ, ਉੱਥੇ ਫੋਲੋ ਕਰਕੇ ਤੁਸੀਂ ਰਿਕੁਐਸਟ ਕਰ ਸਕਦੇ ਹੋ, ਕੋਈ ਵੀ ਤੁਹਾਨੂੰ ਰਿਪਲਾਈ ਮਿਲੇਗਾ 100% ਸ਼ੋਰ। ਅਤੇ ਅਸੀਂ ਮਿਲਾਂਗੇ ਤੁਹਾਨੂੰ ਕਿਸੇ ਹੋਰ ਵੀਡੀਓ 'ਚ, ਪਰ ਉਸ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸਾਰੀ ਵੀਡੀਓ ਦੇਖ ਲਈ ਹੈ, ਡੂ ਸਬਸਕ੍ਰਾਈਬ ਨਾਓ। ਸੋ ਅਸੀਂ ਮਿਲਾਂਗੇ ਤੁਹਾਨੂੰ ਕਿਸੇ ਹੋਰ ਵੀਡੀਓ 'ਚ, ਤਦ ਤੱਕ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ, ਚੱਕੀ ਰੱਖੋ ਇੱਦਾਂ ਹੀ ਕੰਮ।